ਖਬਰਾਂ ਦੇ ਇਸ ਬੁਲੇਟਿਨ ਦੇ ਸਪਾਂਸਰ ਨੇ ਮੋਹਨ ਚੀਮਾ ਆਫ ਜ਼ੈਂਡਰ ਮਾਰਗੇਜ ਐਂਡ ਰੀਅਲ ਐਸਟੇਟ 5599052575। नमस्कार, रेडियो पंजाब सुन रहे सारे ही श्रोतियां दा स्वागत। मैं पूनम लेके हाजिर हाँ खबरां दा विशेष बुलेटिन। सब तो पहला चुनवीआं खबरां। ऑस्ट्रेलिया च पानी दी कमी कारण 5000 ऊठां नूं मारी गई गोली। अमरीका च पहली बार सिखां दी जाति समूह दे तौर ते होवेगी वखरी गिणती। पाकिस्तान च भारी बर्फबारी मीह कारण तकरीबन 93 लोकां दी मौत। तुर्की ने 176 मिलिट्री कर्मियों की गिरफ्तारी दे दिते आदेश। हुण खबरां विस्थार नाल। ऑस्ट्रेलिया दे जंगलां विच लगी अग दे कारण इंसान तो लैके जानवर तक प्रभावित होए ने। सितंबर विच लगी इस अग दे कारण हुण तक तकरीबन 50 करोड़ जानवर ते पंछियां दी मौत हो चुकी है। करीब 2 दर्जन लोग अपनी जान गवा चुके ने। इन्हां इलाकियां दे नेड़े रहण वाले लोगों नूं सुरक्षित स्थानां ते पहुंचाया गया, पर जानवरां दी जान ते हाले भी खतरा बनिया होया है। इस विच खबर आई है कि इत्थे 5000 ऊठां नूं हैलीकॉप्टर जरिए गोली मार दित्ती गई है। अधिकारियों ने मंगलवार नूं इस गल दी जानकारी दिंदे होए दस्या कि सोके नाल प्रभावित दक्षिणी ऑस्ट्रेलिया विच इन्हां ऊठां नूं मार दित्ता गया। अधिकारियों ने दस्या कि इन्हां 5000 ऊठां नूं 5 दिनां दे अंदर मारिया गया। जानकारी मुताबिक ऑस्ट्रेलियाई सरकार ने खुद 10000 ऊठां नूं जानो मारन दा आदेश दिता सी। हैलीकॉप्टर जरिए कुछ पेशेवर शूटरां ने इन्हां ऊठां नूं मारिया है। हाले होर 5000 ऊठां नूं मारिया जाएगा। रिपोर्टां मुताबिक दक्षिणी ऑस्ट्रेलिया दे लोकां ने शिकायत कीती सी कि जंगल विच अग लगण कारण जंगली जानवर पानी लई उनां दे घरां विच दाखल हो रहे ने। इस नाल बच्चियां ते औरतां नूं नुकसान पहुंचण दा खतरा रहिंदा है। स्थानक लोकां दी शिकायत दे बाद आदिवासी नेतावां ने 10000 ऊठां नूं मारन दा फैसला लिया सी। इस दे नाल ही नेतावां ने चिंता जाहिर कीती है कि ए ऊठ 1 साल विच 1 टन कार्बन डाइऑक्साइड दे बराबर मीथेन गैस दी निकासी करदे ने, जिस कारण ग्लोबल वार्मिंग ते असर दिखाई दे रहा है। ਇੱਥੇ ਇੱਕ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਊਠ ਗਲੋਬਲ ਵਾਰਮਿੰਗ ਨੂੰ ਵਧਾ ਰਹੇ ਨੇ। ਸਥਾਨਕ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਜੰਗਲੀ ਊਠਾਂ ਦੀ ਆਬਾਦੀ ਹਰ 9 ਸਾਲ ਵਿੱਚ ਦੁੱਗਣੀ ਹੋ ਜਾਂਦੀ ਹੈ। ਇੱਥੇ ਸਾਲ 2009 ਤੋਂ 2013 ਤੱਕ 1.6 ਲੱਖ ਊਠਾਂ ਨੂੰ ਮਾਰਿਆ ਗਿਆ ਸੀ। ਅਮਰੀਕਾ ਦੀ ਸਾਲ 2020 ਦੀ ਜਨਗਣਨਾ ਵਿੱਚ ਸਿੱਖ ਭਾਈਚਾਰੇ ਨੂੰ ਪਹਿਲੀ ਵਾਰ ਵੱਖਰੇ ਜਾਤੀ ਸਮੂਹ ਵਜੋਂ ਗਿਣਿਆ ਜਾਏਗਾ। ਸੈਨ ਡਿਆਗੋ ਦੇ ਸਿੱਖ ਭਾਈਚਾਰੇ ਦੇ ਪ੍ਰਧਾਨ ਬਲਜੀਤ ਸਿੰਘ ਨੇ ਮੰਗਲਵਾਰ ਨੂੰ ਇਸ ਦੀ ਜਾਣਕਾਰੀ ਦਿੰਦੇ ਹੋਏ ਇਸ ਨੂੰ ਮੀਲ ਦਾ ਪੱਥਰ ਦੱਸਿਆ। ਉਨ੍ਹਾਂ ਨੇ ਕਿਹਾ ਕਿ ਸਿੱਖ ਭਾਈਚਾਰੇ ਦੀਆਂ ਕੋਸ਼ਿਸ਼ਾਂ ਸਫਲ ਹੋਈਆਂ ਨੇ। ਇਸ ਸਫਲਤਾ ਨਾਲ ਅਮਰੀਕਾ ਵਿੱਚ ਰਹਿਣ ਵਾਲੇ ਨਾ ਸਿਰਫ ਸਿੱਖ ਭਾਈਚਾਰੇ ਸਗੋਂ ਹੋਰ ਜਾਤੀ ਸਮੂਹਾਂ ਲਈ ਵੀ ਅੱਗੇ ਵਧਣ ਦਾ ਰਸਤਾ ਪੱਧਰਾ ਹੋਇਆ ਹੈ। ਗੌਰਤਲਬ ਹੈ ਕਿ ਯੂਨਾਈਟਿਡ ਸਿੱਖ ਭਾਈਚਾਰੇ ਦਾ ਵਫਦ ਕਈ ਵਾਰ ਅਮਰੀਕੀ ਆਬਾਦੀ ਗਣਨਾ ਵਿਭਾਗ ਨਾਲ ਮਿਲਦਾ ਰਿਹਾ ਹੈ। ਇਸ ਸਾਲ 6 ਜਨਵਰੀ ਨੂੰ ਉਸਨੇ ਸੈਨ ਡਿਆਗੋ ਵਿੱਚ ਮੁਲਾਕਾਤ ਕੀਤੀ ਸੀ। ਯੂਨਾਈਟਿਡ ਸਿੱਖਾਂ ਦੇ ਮੁਤਾਬਿਕ ਮੌਜੂਦਾ ਸਮੇਂ ਵਿੱਚ ਅਮਰੀਕਾ 'ਚ ਕਰੀਬ 10 ਲੱਖ ਸਿੱਖ ਰਹਿ ਰਹੇ ਨੇ। US ਜਨਗਣਨਾ ਦੇ ਡਿਪਟੀ ਡਾਇਰੈਕਟਰ ਰੋਨ ਜਰਮਿਨ ਨੇ ਕਿਹਾ ਕਿ ਇਹ ਸਪਸ਼ਟ ਹੈ ਕਿ ਸੰਯੁਕਤ ਰਾਜ ਅਮਰੀਕਾ ਵਿੱਚ ਸਿੱਖਾਂ ਦੀ ਇੱਕ ਸਹੀ ਪਛਾਣ ਨੂੰ ਮਾਨਤਾ ਦੇਣ ਲਈ ਇੱਕ ਵੱਖਰੇ ਕੋਡ ਦੀ ਲੋੜ ਹੈ। साहिब श्री गुरु गोबिंद सिंह जी का प्रकाश पुरब जिथे पूरी दुनिया के हर कोने च बड़ी श्रद्धा भावना नाल मनाया गया, उत्थे ही दोहा कतर दी धरती ते श्री गुरु ग्रंथ साहिब सेवा सोसाइटी ते पंजाबी भाईचारे वल्लों भी बड़ी श्रद्धा भावना नाल प्रकाश पुरब मनाया गया। इस मौके कथा कीर्तन कविश्री जत्थिया ने गुरु जस गा के संगतां नूं निहाल कीता। इस मौके वड्डी गिणती विच संगतां ने हाजरी भरी। गुरु जी दे प्रकाश पुरब प्रोग्राम विच कंपनी दे उच्च अधिकारी भी हाजर होए। इस मौके समूह सात संगत वलों गुरु का अतुट लंगर भी वरताया गया। अमरीका दे लॉस एंजल्स विच कई स्कूलां ते हवाई जहाज दा तेल डिगण कारण स्कूली बच्चियां सने 40 लोग जख्मी हो गए। फायर फाइटर्स विभाग ने दस्या कि इस हादसे विच एलीमेंट्री स्कूल दे 20 बच्चे ते होर 11 लोग जख्मी होए ने। इस तो पहला दस्या गया सी कि 17 बच्चियां सने 9 लोग होर जख्मी होए ने, जिन्हां दा हस्पताल विच इलाज करवाया गया। स्थानक मीडिया दे मुताबिक कुल 60 लोकां दा इलाज करवाया गया। इस दौरान तेल रिसन वाले जहाज नाल जुड़ी कंपनी डेल्टा एयरलाइंस ने बयान जारी करके कहा कि लॉस एंजल्स कौमांतरी हवाई अड्डे तो मंगलवार नूं जहाज ने शिंगाई लई उड़ान भरी सी, पर उस दे तुरंत बाद ही इंजन विच समस्या दे बाद उस नूं एमरजेंसी लैंडिंग करवानी पई। ए भी किया जा रहा है कि लैंडिंग लई भार घट करन कारण तेल छड्डना पिया सी। इस हादसे दे बाद बच्चियां नूं एलर्जी वर्गी समस्या होई, जिस कारण उन्हां नूं इलाज लई भर्ती करवाया गया। कई लोकां ने दस्या कि ओह समझे सन कि शायद ए धुआं है, पर जद उन्हां दीआं अक्खां विच ए पिया तां जलन महसूस होई। दस्या जा रहा है कि लगभग 6 स्कूलां ते ए तेल डिग्गिया। कुछ बच्चियां नूं स्कूल विच ही नहा के गाउन पुआ दित्ते गए सन।
ਪਾਕਿਸਤਾਨ 'ਚ ਭਾਰੀ ਬਰਫ਼ਬਾਰੀ ਤੇ ਮੀਂਹ ਕਾਰਨ ਐਵਲਾਂਚ ਦੀਆਂ ਘਟਨਾਵਾਂ ਵਿੱਚ ਔਰਤਾਂ ਤੇ ਬੱਚਿਆਂ ਸਣੇ 90 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਮੁਤਾਬਕ ਕਈ ਇਲਾਕਿਆਂ ਵਿੱਚ ਸ਼ੀਤ ਲਹਿਰ ਕਾਰਨ ਜਨਜੀਵਨ ਠੱਪ ਹੋ ਗਿਆ ਤੇ ਦੇਸ਼ ਵਿੱਚ ਤਕਰੀਬਨ 93 ਲੋਕਾਂ ਦੀ ਮੌਤ ਹੋ ਗਈ। ਰੇਡੀਓ ਪਾਕਿਸਤਾਨ ਦੀ ਖ਼ਬਰ ਮੁਤਾਬਕ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ 'ਚ ਸਥਿਤ ਨੀਲਮ ਘਾਟੀ 'ਚ ਪਿਛਲੇ 24 ਘੰਟਿਆਂ ਵਿੱਚ ਆਏ ਐਵਲਾਂਚ ਤੋਂ 15 ਪਿੰਡ ਪ੍ਰਭਾਵਿਤ ਹੋਏ। ਇਸ ਘਟਨਾ ਵਿੱਚ 45 ਘਰ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ। ਘੱਟੋ ਘੱਟ 57 ਲੋਕਾਂ ਦੀ ਮੌਤ ਹੋ ਗਈ ਤੇ ਕਈ ਲਾਪਤਾ ਨੇ। ਬਚਾਅ ਦਸਤਿਆਂ ਨੇ 42 ਜ਼ਖਮੀਆਂ ਨੂੰ ਵੱਖ ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ। ਇਸ ਘਟਨਾ ਕਾਰਨ ਸੜਕਾਂ ਪ੍ਰਭਾਵਿਤ ਹੋਣ ਦੇ ਚਲਦੇ ਅਧਿਕਾਰੀਆਂ ਨੂੰ ਪੀੜਤਾਂ ਤੱਕ ਪਹੁੰਚਣ ਵਿੱਚ ਕਾਫੀ ਮੁਸ਼ਕਤ ਕਰਨੀ ਪਈ। ਬਲੋਚਿਸਤਾਨ ਸਰਕਾਰ ਦੇ ਲਿਆਕਤ ਸ਼ਾਹਵਾਨੀ ਨੇ ਦੱਸਿਆ ਕਿ ਬਲੋਚਿਸਤਾਨ ਵਿੱਚ ਮੀਂਹ ਤੇ ਬਰਫ਼ਬਾਰੀ ਦੀਆਂ ਘਟਨਾਵਾਂ ਵਿੱਚ 20 ਲੋਕਾਂ ਦੀ ਮੌਤ ਹੋ ਗਈ। ਬਲੋਚਿਸਤਾਨ ਦੇ ਵੱਖ ਵੱਖ ਹਿੱਸਿਆਂ 'ਚ ਭਿਆਨਕ ਬਰਫ਼ੀਲੇ ਤੂਫਾਨ ਨਾਲ ਸੋਮਵਾਰ ਨੂੰ ਖਰਾਬ ਮੌਸਮ 'ਚ ਔਰਤਾਂ ਤੇ ਬੱਚਿਆਂ ਸਣੇ ਸੈਂਕੜੇ ਯਾਤਰੀ ਫਸ ਗਏ ਸਨ। ਖ਼ਬਰ ਵਿੱਚ ਦੱਸਿਆ ਗਿਆ ਕਿ ਮੂਲੇਧਾਰ ਮੀਂਹ ਨਾਲ ਸਿਆਲਕੋਟ, ਗੁਜਰਾਤ ਤੇ ਪੰਜਾਬ ਦੇ ਕੁਝ ਹੋਰ ਸ਼ਹਿਰਾਂ ਦੇ ਹੇਠਲੇ ਇਲਾਕਿਆਂ ਵਿੱਚ ਹੜ੍ਹ ਆ ਗਿਆ ਹੈ। ਤੁਰਕੀ ਦੇ ਇਜ਼ਮੀਰ ਸ਼ਹਿਰ ਦੇ ਸਰਕਾਰੀ ਵਕੀਲਾਂ ਨੇ ਬਾਗੀ ਫਤਿਹਉੱਲਾ ਗੁਲੇਨ ਅੰਦੋਲਨ ਨਾਲ ਜੁੜੇ ਹੋਣ ਦੇ ਸ਼ੱਕ ਵਿੱਚ 176 ਮੌਜੂਦਾ ਤੇ ਸਾਬਕਾ ਮਿਲਟਰੀ ਕਰਮੀਆਂ ਦੇ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਹੈ। ਸਥਾਨਕ ਮੀਡੀਆ ਨੇ ਮੰਗਲਵਾਰ ਨੂੰ ਦੱਸਿਆ ਕਿ ਇਨ੍ਹਾਂ ਵਿੱਚ ਫੌਜ ਦੇ ਮੌਜੂਦਾ 108 ਜਵਾਨ ਤੇ ਵਿਭਿੰਨ ਕਾਰਨਾਂ ਕਾਰਨ ਫੌਜ ਛੱਡਣ ਵਾਲੇ 68 ਸਾਬਕਾ ਮਿਲਟਰੀ ਕਰਮੀਆਂ ਦੇ ਵਿਰੁੱਧ ਵਾਰੰਟ ਜਾਰੀ ਕੀਤੇ ਗਏ ਨੇ। ਅਧਿਕਾਰੀਆਂ ਨੇ ਅੰਦੋਲਨ ਨਾਲ ਜੁੜੇ ਸ਼ੱਕੀ ਮੈਂਬਰਾਂ ਦੀ ਪਛਾਣ ਪੇ ਫੋਨ ਦੇ ਜ਼ਰੀਏ ਸੰਪਰਕ ਕਰਨ ਦੇ ਆਧਾਰ ਤੇ ਕੀਤੀ ਹੈ ਤੇ ਉਨ੍ਹਾਂ ਨੂੰ ਵਾਰੰਟ ਜਾਰੀ ਕੀਤੇ ਨੇ। ਅਮਰੀਕਾ 'ਚ ਜਲਾਵਤਨੀ ਦੀ ਜ਼ਿੰਦਗੀ ਬਿਤਾ ਰਹੇ ਇਸਲਾਮਿਕ ਗੁਰੂ ਫਤਿਹਉੱਲਾ ਗੁਲੇਨ ਦੀ ਅਗਵਾਈ ਵਿੱਚ ਚਲਾਏ ਜਾ ਰਹੇ ਅੰਦੋਲਨ ਨੂੰ ਤੁਰਕੀ ਨੇ ਅੱਤਵਾਦੀ ਮੁਹਿੰਮ ਕਰਾਰ ਦਿੱਤਾ ਤੇ ਉਨ੍ਹਾਂ ਦੇ ਸੰਗਠਨਾਂ ਨੂੰ ਅੱਤਵਾਦੀ ਸੰਗਠਨ ਐਲਾਨਿਆ। ਤੁਰਕੀ ਸਰਕਾਰ ਦਾ ਮੰਨਣਾ ਹੈ ਕਿ 2016 ਵਿੱਚ ਹੋਏ ਵਿਦਰੋਹ ਦੀ ਸਾਜ਼ਿਸ਼ ਇਸੇ ਸੰਗਠਨ ਨੇ ਰਚੀ ਸੀ। ਦੂਜੇ ਵਿਸ਼ਵ ਯੁੱਧ ਨੂੰ ਹੋਏ ਤਕਰੀਬਨ 75 ਸਾਲ ਹੋ ਚੁੱਕੇ ਨੇ, ਪਰ ਇੰਨੇ ਸਮੇਂ ਤੋਂ ਬਾਅਦ ਵੀ ਜਰਮਨੀ ਦੇ ਡਾਟਮੁੰਡ ਸ਼ਹਿਰ ਵਿੱਚ ਜ਼ਮੀਨ ਦੇ ਅੰਦਰ 4 ਭਾਰੀ ਬੰਬ ਮਿਲਣ ਤੋਂ ਬਾਅਦ ਸਨਸਨੀ ਫੈਲ ਗਈ ਹੈ। ਦੱਸਿਆ ਜਾ ਰਿਹਾ ਕਿ ਜਰਮਨੀ ਦੇ ਪੱਛਮੀ ਸ਼ਹਿਰ ਡਾਟਮੁੰਡ ਵਿੱਚ ਦੂਜੇ ਵਿਸ਼ਵ ਯੁੱਧ ਦੇ ਸਮੇਂ ਦੇ 4 ਬੰਬ ਮਿਲੇ ਨੇ। ਇੱਕ ਇੱਕ ਬੰਬ ਦਾ ਵਜ਼ਨ ਕਰੀਬ 250 ਕਿਲੋ ਦੇ ਬਰਾਬਰ ਹੈ। ਬੰਬ ਦੀ ਸੂਚਨਾ ਮਿਲਦੇ ਹੀ ਉੱਥੇ ਪਹੁੰਚੀਆਂ ਸੁਰੱਖਿਆ ਏਜੰਸੀਆਂ ਨੇ ਉਸ ਨੂੰ ਕੱਢ ਕੇ ਡਿਫਿਊਜ਼ ਕਰ ਦਿੱਤਾ। ਡਾਟਮੁੰਡ ਸ਼ਹਿਰ ਦੇ ਲੋਕਾਂ ਨੂੰ ਜਿਵੇਂ ਹੀ ਸ਼ਹਿਰ ਵਿੱਚ ਜ਼ਮੀਨ ਦੇ ਅੰਦਰ ਬੰਬ ਹੋਣ ਦੀ ਖ਼ਬਰ ਮਿਲੀ ਤਾਂ ਲੋਕ ਜਾਨ ਬਚਾਉਣ ਲਈ ਸ਼ਹਿਰ ਛੱਡ ਕੇ ਭੱਜਣ ਲੱਗੇ। ਸੜਕਾਂ ਤੇ ਲੋਕਾਂ ਦੀ ਭੀੜ ਜਮ੍ਹਾਂ ਹੋਣ ਲੱਗੀ ਤੇ ਜਾਮ ਲੱਗ ਗਿਆ। ਸਥਾਨਕ ਮੀਡੀਆ ਮੁਤਾਬਕ ਦੂਜੇ ਵਿਸ਼ਵ ਯੁੱਧ ਦੇ 75 ਸਾਲ ਬੀਤ ਜਾਣ ਤੋਂ ਬਾਅਦ ਵੀ ਜਰਮਨੀ ਵਿੱਚ ਲਗਾਤਾਰ ਉਸ ਵੇਲੇ ਦੇ ਬੰਬ ਬਰਾਮਦ ਹੋ ਰਹੇ ਨੇ ਜੋ ਯੁੱਧ ਵਿੱਚ ਵਰਤੇ ਨਹੀਂ ਗਏ। ਇੱਕ ਪਾਸੇ ਜਿੱਥੇ ਲੋਕਾਂ ਨੂੰ ਇਨ੍ਹਾਂ ਦੇ ਫਟਣ ਦਾ ਡਰ ਹੁੰਦਾ, ਉੱਥੇ ਇਨ੍ਹਾਂ ਨੂੰ ਦੇਖਣ ਵਾਲਿਆਂ ਦੀ ਵੀ ਭੀੜ ਲੱਗ ਜਾਂਦੀ ਹੈ। ਜਰਮਨੀ ਵਿੱਚ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਹੁਣ ਤੱਕ ਦਾ ਸਭ ਤੋਂ ਵੱਡਾ ਧਮਾਕਾ ਸਾਲ 2017 ਵਿੱਚ ਹੋਇਆ ਸੀ, ਜਿਸ ਵਿੱਚ ਤਕਰੀਬਨ 65,000 ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਸਨ। ਇਸ ਦੇ ਨਾਲ ਹੀ ਸਾਡਾ ਅੱਜ ਦਾ ਖ਼ਬਰਾਂ ਦਾ ਇਹ ਬੁਲੇਟਿਨ ਇੱਥੇ ਹੀ ਖਤਮ ਹੁੰਦਾ ਹੈ। ਇਜਾਜ਼ਤ ਦਿਓ, ਧੰਨਵਾਦ। ਖਬਰਾਂ ਦੇ ਇਸ ਬੁਲੇਟਿਨ ਦੇ ਸਪਾਂਸਰ ਸਨ ਮੋਹਨ ਚੀਮਾ ਆਫ ਜ਼ੈਂਡਰ ਮੌਰਗੇਜ ਐਂਡ ਰੀਅਲ ਇਸਟੇਟ 5599052575।